السلام علیکم ناظرین اج دے ادب نامے وچ میرے نال حصہ لے رہے نے اردو تے پنجابی دے شاعر نقاد تے محقق جناب ڈاکٹر بشیر سیفی انہاں دے نال تشریف رکھ دے نے اردو تے پنجابی دے افسانہ نگار جناب منشا یاد انہاں دے نال بیٹھے نے اردو تے پنجابی دے شاعر جناب احمد ظفر منشا یاد صاحب ادب نامے وچ ادب دی گل کریے تے نثر وی آندی ہے تے شاعری وی جی شاعری دیاں کئی صنفاں نے شروع تو دیکھیے تے بول آندے نے پھر او دے بعد کافی دا دور آ جاندا ہے سی حرفی دا دور آ جاندا ہے چو مصرے آ جاندے نے اور اگے جیوں جیوں چلدے جائیے کئی صناف جڑیاں نے ایہدے وچ داخل ہوندیاں جاندیاں نے پابند نظمیں پھر نویں نظمیں اور پھر غزل جی غزل نوں یعنی اسی اگر کہیے جدید ترین صنف جڑی بہت بعد داخل ہوئی پنجابی ادب تو بے جا نہیں ہوئے گا لیکن اج اگر ویکھیے تو غزل بڑی مقبول صنف جڑی ہے پنجابی دی بن چکی ہے تو اگر یہ مختصر لفظاں یہ گل بیان کرنی ہوئے کہ اج دی غزل دی پہچان کی ہے تو کی کیا جائے گا انعام صاحب پہلی گل تو یہ کہ غزل نے پنجابی دی شاعری وچ اپنی جگہ بنا لی تھان بنا لی یہ بھی بڑی گل ہے اس واسطے کہ غزل دا مزاج پنجابی دے نال بڑی مشکل نال رلدا ملدا سی اور بڑا چر اوپری نظر آندی رہی اور اودے چ فارسی اور اردو دا جڑا ہے وہ اثر زیادہ رہا ہن وی میں سمجھنا کہ جڑا مقام تے جڑی مقبولیت پنجابی شاعری وچ گاؤنا نوں گیتاں نوں کافی نوں ابیات نوں دوڑیاں نوں اور اس طرح دی جڑی بارہ ماں اور سیارفیاں نے جی وہ مقبولیت ہے اور پھر فوک جڑا ہے ساڈا لوک گیت جڑے نے جی اس طرح کی مقبولیت شاید اجے غزل میں نصیب نہیں ہوئی ہاں یہ نویں لوکاں نے اور جدید زمانے کے مسائل کے مطابق انہوں نے بہت واعدے کیتے اور بہت خوبصورت یہ غزل لکھیا گئی اور اج کی حیاتی دیا جی لوڑا تھوڑا نے وہ سارا اس غزل کے آئی اور غزل کے ایک وڈیائی ہے بھی اس کی کہ یہ ہر قسم کے مضامین جڑے نے وہ آ جاتے ہیں پھر یہ ایک ردم ایک ترنم ایک موسیقیت ہوں لیکن تم دیکھو کہ کس غزل جڑی ہے وہ مقبولیت ایک وہ گائے جان کا جڑا پہلو ہے وہ اسی جڑا نظر انداز نہیں کر سکتے الگ نہیں کر سکتے گل انہوں کی گل اگے چلانے آئے کیونکہ تم شاعر بھی ہو کہ غزل جڑی ہے یہ درست ہے کہ آہستہ آہستہ انہیں مزاج پڑھیا لیکن یہ بھی ہے کہ جس زبان نال بھی غزل جڑی ہے متعلق ہو جاندی ہے پھر یہ کچھ رچاؤ ہے جی وجہ نال یہ بالکل اس زبان وچ رچ مچ جاندی ہے اصل گل ہے جی انعام صاحب کہ جنی بھی شاعری ہوئی ہے پنجابی دے وچ وہ دی سب کو بڑی خوبی یہ ہے کہ یہ جڑا پنجاب کا رہتل جڑی پنجاب دی پنجاب دی جڑی لوک زندگی ہے وہ بڑا عمل دخل رہا ہے تو وہ نظم چ مسنوی چومسریاں آتا رہا ہے غزل وال لوگوں نے توجہ پہلے اس واسطے نہیں دیتی کہ کسی حد تک یہ کمی جڑی سی غزل دے وچ اردو غزل پوری کرتی رہی لیکن کچھ لوگوں نے پھر نویں غزل لکھنی شروع کیتی کیونکہ غزل تو ہے سی پنجابی پہلے جڑی کہ فارسی دے بہت قریب سی اور جڑی وہ جدید سیاد یا جنوں ماڈرن سینسیبلٹی کہیں یا نویں گل کہیں وہ غزل دے وچ نہیں سی لیکن میں دیکھ رہا اور میرا خیال ہے کہ سارے لوگ جڑے سی بیٹھے ہیں اتنے وہ سی ادب دے طالب علم کہ اج دی غزل جڑی ہے وہ بالکل اسی طرح ہی نویں نظم جڑی ہے پنجابی دی وہ دے شانہ بشانہ آ کے کھلو گئی ہے وہ دے اسی طرح پنجاب دی زندگی دی عکاسی وہ اشاریت وہ علامتاں وہ استارے ہے جی اور وہ ایک گل لکا کے ایک جڑی انڈائریکٹ جی گل ہے کہنا وہ ساری اج دی غزل دے وچ موجود ہے لیکن یہ نہیں کیا جا سکتا کہ غزل جڑی ہے یہ پچھے بہت رہ گئی ہے یا اجے وہ پاپولر نہیں ہوئی جتھے تک موسیقی دا سوال ہے یا گان دا سوال ہے تو میرا خیال ہے اردو دی یا پنجابی دی کوئی بھی صنف ہوئے وہ دے وچ ایک موسیقی ہوندی ہے اور گیت خاص طور تے کافی ہے جی مثنوی جنوں رومانی رچاؤ کیا جائے اور وہ جدید حیثیت بھی ہے جنوں اسی سپیس ایج دے حوالے نال دیکھنے ہیں اس دی وجہ انعام صاحب جی اس دی وجہ یہ ہے کہ نویں پنجابی شاعری
ਭਾਵੇਂ ਗਜ਼ਲ ਹੋਵੇ ਅਤੇ ਭਾਵੇਂ ਨਜ਼ਮ ਹੋਵੇ, ਇਹਦੇ ਵਿੱਚ ਉਰਦੂ ਸ਼ਾਇਰਾਂ ਦਾ ਬੜਾ ਹਿੱਸਾ ਹੈ। ਅਹਿਮਦ ਰਾਈ ਹੋ ਜਾਣ ਜਾਂ ਮੁਨੀਰ ਨਿਆਜ਼ੀ ਹੋ ਜਾਣ ਜਾਂ ਕੋਈ ਅਹਿਮਦ ਜ਼ਫਰ ਸਾਹਿਬ ਹੋਣ, ਉਰਦੂ ਦੇ ਸ਼ਾਇਰ ਹੁੰਦੇ ਹੋਏ ਜਿਹੜੇ ਪੰਜਾਬੀ ਵੱਲ ਆਏ ਅਤੇ ਉਹ ਉਰਦੂ ਦੇ ਸਾਰੇ ਇਮੇਜਿਸ, ਉਹ ਸਾਰੇ ਸਿਆਕ ਜਿਹੜੇ ਉਰਦੂ ਸ਼ਾਇਰ ਵੀ ਸਨ ਪੰਜਾਬੀ 'ਚ ਵੀ ਆ ਗਏ। ਇਸ ਤਰ੍ਹਾਂ ਪੰਜਾਬੀ ਦੀ ਜੇ ਗਜ਼ਲ ਹੈ ਉਹ ਥੋੜ੍ਹੀ ਉਮਰ ਹੋਣ ਦੇ ਬਾਵਜੂਦ ਉਰਦੂ ਦੇ ਨਾਲ ਲਗਾ ਖਾਂਦੀ ਹੈ। ਇਹ ਬੜੀ ਅੱਛੀ ਤੁਸੀਂ ਗੱਲ ਕੀਤੀ ਔਰ ਮੇਰਾ ਖਿਆਲ ਹੈ ਤੁਸੀਂ ਖੁਦ ਵੀ ਕਿਉਂਕਿ ਉਰਦੂ ਔਰ ਪੰਜਾਬੀ ਦੋਵਾਂ ਜ਼ਬਾਨਾਂ ਦੇ ਸ਼ਾਇਰ ਜੇ, ਅਤੇ ਗਜ਼ਲ ਤੁਹਾਡੇ ਕੋਲੋਂ ਸੁਣੀ ਜੀ। ਮੈਂ ਪੇਸ਼ ਕਰਨਾ ਜੀ। ਕੀ ਦੱਸੀਏ ਅਤੇ ਕੀ ਕਣ ਦੱਸੀਏ, ਕਿਹਾ ਭੁਲੇਖਾ ਖਾ ਬੈਠੇ ਹਾਂ, ਇੰਜ ਲੱਗਦਾ ਏ ਆਪਣੇ ਹੱਥੀਂ ਆਪਣਾ ਆਪ ਗਵਾ ਬੈਠੇ ਹਾਂ। ਵੇਖੋ ਕਿਸਮਤ ਕੀ ਮਿੱਥਿਆ ਏ, ਸਾਡੇ ਮੱਥੇ ਕੀ ਲਿਖਿਆ ਏ। ਵੇਖੋ ਕਿਸਮਤ ਕੀ ਮਿੱਥਿਆ ਏ, ਸਾਡੇ ਮੱਥੇ ਕੀ ਲਿਖਿਆ ਏ। ਅਸੀਂ ਤੇ ਬਾਜ਼ੀ ਖੇਡਣ ਲੱਗਿਆਂ ਸਭ ਕੁਝ ਦਾ ਤੇ ਲਾ ਬੈਠੇ ਹਾਂ। ਵੇਖੋ ਕਿਸਮਤ ਕੀ ਮਿੱਥਿਆ ਏ, ਸਾਡੇ ਮੱਥੇ ਕੀ ਲਿਖਿਆ ਏ। ਅਸੀਂ ਤੇ ਬਾਜ਼ੀ ਖੇਡਣ ਲੱਗਿਆਂ ਸਭ ਕੁਝ ਦਾ ਤੇ ਲਾ ਬੈਠੇ ਹਾਂ। ਅਤੇ ਪਿਆਰ ਦੀ ਵੈਰੀ ਦੁਨੀਆ ਖੋਰੇ ਸਾਡੇ ਕੋਲੋਂ ਕੀ ਮੰਗਦੀ ਏ। ਪਿਆਰ ਦੀ ਵੈਰੀ ਦੁਨੀਆ ਖੋਰੇ ਸਾਡੇ ਕੋਲੋਂ ਕੀ ਮੰਗਦੀ ਏ। ਇੱਕ ਇੱਕ ਕਰਕੇ ਸਾਰੀਆਂ ਸਦਰਾਂ ਇਹਦੀ ਝੋਲੀ ਪਾ ਬੈਠੇ ਹਾਂ। ਅਤੇ ਸੋਹਣਿਆ ਸਾਡੇ ਲੇਖਾਂ ਦੇ ਵਿੱਚ ਹੁਣ ਤੇ ਸੁੱਖ ਦੇ ਸਾਹ ਕੁਝ ਲਿਖਦੇ। ਸੋਹਣਿਆ ਸਾਡੇ ਲੇਖਾਂ ਦੇ ਵਿੱਚ ਹੁਣ ਤੇ ਸੁੱਖ ਦੇ ਸਾਹ ਕੁਝ ਲਿਖਦੇ। ਦੁੱਖਾਂ ਦੇ ਵਿੱਚ ਸੜਦੇ ਬਲਦੇ ਕਿੰਨੀ ਉਮਰ ਲੰਘਾ ਬੈਠੇ ਹਾਂ। ਅਤੇ ਆਖਰੀ ਸ਼ੇਰੇ, ਇਸ਼ਕ ਦੇ ਥਲ ਵਿੱਚ ਦੂਰ ਦੁਰਾਡੇ ਸੁੱਖ ਦਾ ਰੁੱਖ ਕੋਈ ਨਾ ਮਿਲਿਆ। ਇਸ਼ਕ ਦੇ ਥਲ ਵਿੱਚ ਦੂਰ ਦੁਰਾਡੇ ਸੁੱਖ ਦਾ ਰੁੱਖ ਕੋਈ ਨਾ ਮਿਲਿਆ। ਵੇਖੀ ਇੱਜ਼ਤ ਤੇਰੇ ਹੱਥੇ ਤੇਰੀ ਛਾਵੇਂ ਆ ਬੈਠੇ। ਵਾਹ ਅਹਿਮਦ ਜ਼ਫਰ ਸਾਹਿਬ, ਇਹੋ ਹੀ ਗੱਲ ਜਿਹੜੀ ਅਸੀਂ ਕਰ ਰਹੇ ਸੀ ਜੀ ਇਸ ਗਜ਼ਲ ਦੇ ਹਵਾਲੇ ਨਾਲ ਵੀ, ਉਹ ਗੱਲ ਬੜੀ ਦੇਖੋ ਨਾ ਇਹਦੇ 'ਚ ਇਸ਼ਕ ਦਾ ਥਲ। ਹਾਂਜੀ, ਇਹ ਇੱਕ ਗੱਲ ਤੇ ਵੈਸੇ ਪਹਿਲੇ ਆਈ ਗਈ, ਲੇਕਿਨ ਇਹਨੇ ਇੱਕ ਬੜੇ ਅਜੀਬ ਤਰੀਕੇ ਨਾਲ ਲਿਆਂਦੀ ਹੈ। ਔਰ ਤੇਰੀ ਛਾਵੇਂ ਆ ਬੈਠੇ ਆ, ਥਲ ਦੇ ਵਿੱਚ ਦਰਖਤ ਨਹੀਂ ਲੱਭਾ ਉਹਨਾਂ ਨੂੰ ਤੇ ਕਿਸੇ ਦੀ ਛਾਂ ਤੇ ਉਹਨਾਂ ਦੇ ਕੋਲ ਹੈ। ਇਸੇ ਤਰ੍ਹਾਂ ਇਹ ਜਿਹੜਾ ਇਹਨਾਂ ਦਾ ਥਾਰਾ ਮਜਮੂਈ ਤਸਰ ਇਸ ਗਜ਼ਲ ਦਾ, ਉਹ ਸਾਨੂੰ ਇੱਕ ਬੰਦੇ ਨੂੰ ਜਿਹੜਾ ਆਪਣੀ ਤਲਾਸ਼ ਕਰਦਾ ਇੱਕ ਨਵੇਂ ਦੌਰ ਵਿੱਚ ਇੱਕ ਨਵੀਂ ਗੱਲਬਾਤ ਦੇ ਨਾਲ, ਉਹ ਸਾਨੂੰ ਮਿਲਦਾ ਇਹਦੇ 'ਚ। ਔਰ ਇਹ ਵੀ ਸਾਨੂੰ ਸਾਹਮਣੇ ਰੱਖਣਾ ਪੈਂਦਾ ਜਿਸ ਲਈ ਅਸੀਂ ਨਵੀਂ ਗਜ਼ਲ ਦੇਖਦੇ ਹਾਂ ਕਿ ਇਹਦੀ ਉਮਰ ਜਿਹੜੀ ਇਹਦੀ ਬੜੀ ਘੱਟ ਹੈ, ਇਹਦੇ ਤਜਰਬੇ ਹੋ ਰਹੇ ਔਰ ਹੁੰਦੇ ਰਹਿਣਗੇ, ਔਰ ਗਜ਼ਲ ਜਿਹੜੀ ਹੈ ਪੰਜਾਬੀ ਦੀ ਉਹ ਅੱਗੇ ਵੱਧਦੀ ਰਹੇਗੀ। ਮਨਸ਼ਾ ਯਾਦ ਸਾਹਿਬ ਇੱਥੇ ਬੈਠੇ ਨੇ, ਇਹਨਾਂ ਦੀ ਕਿਤਾਬ ਵੀ ਆ ਚੁੱਕੀ ਹੈ ਵਗਦਾ ਪਾਣੀ ਅਫਸਾਨਿਆਂ ਦੀ। ਇਹਨਾਂ ਦੇ ਅਫਸਾਨਿਆਂ ਦੇ ਬਾਰੇ 'ਚ ਖਾਸ ਤੌਰ 'ਤੇ ਇਹ ਕਿਹਾ ਜਾਂਦਾ ਹੈ ਕਿ ਜੀ ਇਹਨਾਂ ਦੇ ਅਫਸਾਨਿਆਂ ਦੇ ਵਿੱਚੋਂ ਕਹਾਣੀ ਭੰਨ ਨੂੰ ਕੱਢਿਆ ਨਹੀਂ ਗਿਆ, ਬਲਕਿ ਅਲਾਮਤਾਂ ਜਦੀਦ ਲੈ ਕੇ ਅਤੇ ਉਹਦੇ ਨਾਲ ਹੀ ਕਹਾਣੀ ਪੰਨ ਨੂੰ ਵੀ ਇਹਨਾਂ ਨੇ ਉਹਦੇ ਵਿੱਚ ਰਹਿਣ ਦਿੱਤਾ। ਮਨਸ਼ਾ ਯਾਦ ਸਾਹਿਬ, ਮੈਂ ਦਰਖਾਸਤ ਕਰਾਂਗਾ ਕਿ ਤੁਸੀਂ ਆਪਣਾ ਇੱਕ ਅਫਸਾਨਾ ਪੇਸ਼ ਕਰੋ ਤਾਂ ਕਿ ਬਾਅਦ ਵਿੱਚ ਫਿਰ ਅਸੀਂ ਗੁਫ਼ਤਗੂ ਨੂੰ ਅੱਗੇ ਵਧਾਈਏ। ਹਾਂਜੀ, ਇਸ ਕਹਾਣੀ ਦਾ ਨਾਂ ਹੈ ਇੱਕ ਸੀ ਕਾਂ। ਅੱਗੇ ਉਹਦਾ ਜੀ ਨਹੀਂ ਸੀ ਚਾਹੁੰਦਾ, ਪਰ ਹੁਣ ਕੱਲ੍ਹ ਦੇ ਵਾਕਏ ਪਿੱਛੋਂ ਉਹਨੇ ਫੈਸਲਾ ਕਰ ਲਿਆ ਵੀ ਉਹਨਾਂ ਦਾ ਆਖਾ ਮੰਨ ਹੀ ਲਵੇ ਅਤੇ ਪਿੰਡ ਟੁਰ ਜਾਏ। ਉੱਥੇ ਭਾਵੇਂ ਉਹ ਇਕੱਲਾ ਹੋਵੇਗਾ, ਪਰ ਉੱਥੇ ਉਹਦੀ ਕਹਾਣੀ ਅਜੇ ਵੀ ਸਜਰੀ ਹੋਣੀ ਹੈ। ਉਹਦੇ ਨਾਲ ਉਹਦੀ ਦੋਸਤੀ ਵੀ ਤੇ ਕਹਾਣੀ ਪਾਰੋਂ ਹੀ ਹੋਈ ਸੀ, ਉਹਦੇ ਸੋਝੇ ਦੀ ਪਹਿਲੀ ਕਹਾਣੀ। ਬੇਜੀ ਹੋਰਾਂ ਦੱਸਿਆ ਸੀ ਵੀ ਇੱਕ ਦਿਨ ਉਹਨੇ ਚਿੜੀ ਨਾਲ ਰਲ ਕੇ ਖਿਚੜ ਪਕਾਇਆ ਸੀ। ਚਿੜੀ ਦਾਲ ਦਾ ਦਾਣਾ ਲਿਆਈ ਅਤੇ ਉਹ ਚੌਲਾਂ ਦਾ। ਖਿਚੜ ਪੱਕ ਗਿਆ ਅਤੇ ਚਿੜੀ ਉਹਨੂੰ ਪਾਣੀ ਲੈਣ ਤੋਰ ਦਿੱਤਾ। ਉਹ ਪਾਣੀ ਭਰ ਕੇ ਪਰਤਿਆ ਅਤੇ ਇੰਨੇ ਚਿਰ ਵਿੱਚ ਚਿੜੀ ਨੇ ਹਾਂਡੀ ਸੱਖਣੀ ਕਰ ਦਿੱਤੀ ਅਤੇ ਖਾ ਪੀ ਕੇ ਚੱਕੀ ਦੇ ਪੁੜ ਥੱਲੇ ਲੁਕ ਗਈ। ਫਿਰ ਜਦੋਂ ਉਹਨੇ ਪੋਟਾ ਸਾੜਿਆ ਅਤੇ ਚੀਕਣ ਲੱਗ ਪਈ, ਹਾਏ ਹਾਏ ਮੇਰਾ ਪੋਟਾ ਸੜਿਆ, ਕਿਉਂ ਪਰਾਇਆ ਖਿਚੜ ਖਾਧਾ। ਬੇਜੀ ਕਹਾਣੀ ਸੁਣਾਉਂਦੇ ਅਤੇ ਉਹ ਚਿੜੀ ਦੀਆਂ ਚੀਕਾਂ ਸੁਣ ਕੇ ਹੱਸਦਾ। ਰੋਂਦ ਮਾਰਨ ਵਾਲਿਆਂ ਦਾ ਅਖੀਰ ਇਹੋ ਅੰਤ ਹੁੰਦਾ। ਕਾਂ ਨਾਲ ਉਹਦੀ ਦੋਸਤੀ ਹੋ ਗਈ। ਫਿਰ ਇੱਕ ਵਾਰੀ ਕਾਂ ਨੇ ਚਰਾਟ ਮਾਰ ਕੇ ਉਹਦੇ ਹੱਥੋਂ ਟੁੱਕਰ ਖੋਹ ਲਿਆ। ਉਹਨੂੰ ਬੜਾ ਗੁੱਸਾ ਆਇਆ, ਪਰ ਉਹਨੇ ਸੋਚਿਆ ਇਹ ਕੋਈ ਦੂਜਾ ਕਾਂ ਹੋਣਾ ਹੈ, ਕਹਾਣੀ ਵਾਲਾ ਕਾਂ ਤੇ ਇਸ ਤਰ੍ਹਾਂ ਦਾ ਨਹੀਂ ਸੀ। ਫਿਰ ਜਦੋਂ ਉਹ ਸਕੂਲੇ ਦਾਖਲ ਹੋਇਆ ਉਹਨੇ ਉਹਦੇ ਬਾਰੇ ਕਈ ਹੋਰ ਨਜ਼ਮਾਂ ਅਤੇ ਕਹਾਣੀਆਂ ਪੜ੍ਹੀਆਂ, ਪਰ ਪਤਾ ਨਹੀਂ ਸੀ ਲੱਗਦਾ ਇੰਨੇ ਬਹੁਤ ਸਾਰੇ ਕਾਵਾਂ ਵਿੱਚੋਂ ਉਹ ਕਿਹੜਾ ਹੈ। ਵੇਖਣ ਵਿੱਚ ਸਾਰੇ ਇੱਕੋ ਜਿਹੇ ਲੱਗਦੇ ਸਨ, ਇੱਕੋ ਜਿਹੇ ਖੰਭ ਅਤੇ ਚੂੰਝਾਂ, ਇੱਕੋ ਜਿਹੀ ਕਾਂ ਕਾਂ। ਪਰ ਇੱਕ ਦਿਨ ਇਸ ਗੱਲ ਦਾ ਨਖੇੜਾ ਵੀ ਹੋ ਗਿਆ। ਹੋਇਆ ਇੰਨੀ ਵੀ ਲੋਹੜੇ ਵੇਲੇ ਬੇਜੀ ਆਖਣ ਲੱਗੇ, ਕੀ ਪਤਾ ਅੱਜ ਤੇਰਾ ਮਾਮਾ ਆ ਜਾਏ ਜਾਂ ਹੱਟੀ ਤੂੰ ਖੰਡ ਲੈ ਆ। ਮਾਮੇ ਹੋਰਾਂ ਦੀ ਅਤੇ ਆਉਣ ਦੀ ਗੱਲ ਸੁਣ ਕੇ ਉਹਨੂੰ ਇੰਨਾ ਚਾਅ ਚੜਿਆ ਵੀ ਉਹਨੂੰ ਇਹ ਪੁੱਛਣਾ ਯਾਦ ਹੀ ਨਾ ਰਿਹਾ ਵੀ ਬੇਜੀ ਨੂੰ ਉਹਨਾਂ ਦੇ ਆਉਣ ਦਾ ਪਤਾ ਕਿਸ ਤਰ੍ਹਾਂ ਲੱਗਾ। ਸ਼ਾਮ ਹੋਈ ਅਤੇ ਸੱਚੀ ਮੁੱਚੀ ਬੂਹੇ ਅੱਗੇ ਮਾਮੇ ਹੋਰਾਂ ਦੀ ਰੱਤੀ ਘੋੜੀ ਆ ਹਿਣਕੀ ਅਤੇ ਬੇਜੀ ਨੰਗੇ ਪੈਰੀਂ ਬੂਹੇ ਵੱਲ ਨੱਸੇ, ਬਿਸਮਿਲਾ ਮੇਰਾ ਵੀਰ। ਉਹਨੂੰ ਯਕੀਨ ਹੋ ਗਿਆ ਵੀ ਮਾਮਾ ਜੀ ਨੇ ਕਿਸੇ ਦੇ ਹੱਥ ਆਉਣ ਦਾ ਸੁਨੇਹਾ ਘੱਲਿਆ ਹੋਣਾ ਹੈ,
ਪਰ ਜਦੋਂ ਉਹ ਰਾਤ ਨੂੰ ਮਾਮਾ ਜੀ ਦੀ ਲਿਆਂਦੀ ਨਿੱਕੀ ਜਿਹੀ ਟਾਰਚ ਨਾਲ ਟਟਹਿਣਿਆਂ ਦੀਆਂ ਨਕਲਾਂ ਲਾਹੁੰਦਾ ਪਿਆ ਸੀ, ਬੇ ਜੀ ਦੱਸਿਆ ਵੀ ਉਹਨਾਂ ਨੂੰ ਕਾਂ ਦੇ ਬੋਲਣ ਤੋਂ ਮਾਮਾ ਜੀ ਦੇ ਆਉਣ ਦਾ ਪਤਾ ਲੱਗਾ ਸੀ। ਉਹ ਬੜਾ ਹੈਰਾਨ ਹੋਇਆ ਵੀ ਕਾਂ ਨੂੰ ਕਿਸ ਤਰ੍ਹਾਂ ਪਤਾ ਲੱਗਾ ਮਾਮਾ ਜੀ ਆਉਣ ਵਾਲੇ ਨੇ। ਪਰ ਫਿਰ ਸੋਚਿਆ ਤੇ ਆਪੂ ਸਮਝ ਆ ਗਈ, ਮਾਮਾ ਜੀ ਦੀ ਘੋੜੀ ਰਹਿ ਰਹਿ ਵਾਲਾ ਕਰਕੇ ਆਈ ਸੀ ਤੇ ਉਹ ਪੈਲੀਆਂ ਰੁੱਖਾਂ ਤੇ ਖਾਲਾਂ ਉੱਤੋਂ ਉੱਡਦਾ ਵਿਚਲੇ ਰਾਹ ਛੇਤੀ ਅੱਪੜ ਗਿਆ ਤੇ ਉਹਨੇ ਆ ਕੇ ਆਪਣੀ ਬੋਲੀ ਵਿੱਚ ਦੱਸ ਦਿੱਤਾ ਵੀ ਰੋਟੀ ਪਾਣੀ ਦਾ ਆਹਰ ਕਰ ਲਓ, ਪਰਾਹੁਣਾ ਆਉਣ ਵਾਲਾ। ਉਹ ਪਿੰਡ ਦੇ ਸਕੂਲੋਂ ਪੜ੍ਹ ਕੇ ਸ਼ਹਿਰ ਦੇ ਹਾਈ ਸਕੂਲ ਵਿੱਚ ਦਾਖਲ ਹੋਇਆ ਤੇ ਉਹ ਵੀ ਉੱਥੇ ਆ ਗਿਆ। ਬੋਰਡਿੰਗ ਹਾਊਸ ਦੀ ਟਾਹਲੀ ਉੱਪਰ ਬੈਠਾ ਰਹਿੰਦਾ, ਉਹ ਰੋਟੀ ਖਾਣ ਲੱਗਦਾ ਤੇ ਉੱਡ ਕੇ ਨੇੜੇ ਆ ਬਹਿੰਦਾ। ਜਦੋਂ ਕਦੀ ਉਹਨੇ ਪਿੰਡ ਜਾਣਾ ਹੁੰਦਾ ਉਹ ਪਹਿਲਾਂ ਅੱਪੜ ਕੇ ਬੇ ਜੀ ਨੂੰ ਇਤਲਾਹ ਦੇ ਦਿੰਦਾ ਤੇ ਬੇ ਜੀ ਉਹਨੂੰ ਚੂਰੀਆਂ ਪਾਉਂਦੇ, ਬਹੁਤਾ ਦਿਲ ਹੁਸੜਿਆ ਹੁੰਦਾ ਤੇ ਦੁੱਧ ਤੋਂ ਮਲਾਈ ਲਾ ਕੇ ਖਵਾਉਂਦੇ। ਫਿਰ ਉਹ ਹੋਰ ਦੂਰ ਵੱਡੇ